ਚੂੜੇ ਦੀ ਤਨਖਾਹ 25,000 ਜਿਹੜਾ ਗਟਰ ਸਾਫ਼ ਕਰਦਾ। ਇੱਕ ਪਿੰਡ 'ਚ ਮੈਂ ਮੌਲਵੀ ਭੇਜਿਆ, ਉਹਨਾਂ ਕਿਹਾ ਪਿੰਡ 'ਚ ਸਾਡੇ 'ਚ ਮੌਲਵੀ ਚਾਹੀਦਾ, ਤੁਸੀਂ ਦਿਓ। ਮੈਂ ਆਖਿਆ ਤਨਖਾਹ ਕਿੰਨੀ ਜਾਣਾ? 8,000। ਬਤਾਓ ਜਿਹੜੀ ਕਲਮ ਕੰਮ ਸਾਡੇ ਹਵਾਲੇ ਕੀਤਾ ਹੈ ਕਿ ਟਾਈਮ 'ਤੇ ਨਮਾਜ਼ ਪੜ੍ਹਾਉਣੀ ਆ ਮੌਲਵੀ, ਉਹ ਕਦੇ ਲੇਟ ਹੋਈ ਉਹ ਦੱਸੋ। ਸੰਤ ਆ ਗਿਆ ਜੀ, ਇਫਤਾਰੀ ਤੁਸੀਂ ਵਕਤ 'ਤੇ ਕਰਾਉਣੀ, ਜਦੋਂ ਟਾਈਮ ਉਦੋਂ ਅਦਾਨ ਦੇਣੀ। ਮੌਲਵੀ ਇੰਝ ਇਕੱਲਿਆ ਕਿ ਘੜੀ ਖਲੋਤਾ ਹੈ ਕਿ ਪੂਰੇ ਪਿੰਡ 'ਚ ਕਿਸੇ ਮੁਸਲਮਾਨ ਦਾ ਰੋਜ਼ਾ ਖਰਾਬ ਨਾ ਹੋਵੇ। ਇਸ ਤੋਂ ਬਿਹਤਰੀਨ ਰੱਬ ਦੀ ਜ਼ਮੀਨ 'ਤੇ ਬੰਦਾ ਕੌਣ ਹੋ ਸਕਦਾ? ਸ਼ਹਿਰੀ ਦੇ ਵਗਾ ਦੇ ਘੜੀ ਲੈ ਕੇ ਖੜਾ। ਸਾਡੇ ਜ਼ਿੰਮੇ ਤੁਸੀਂ ਲਾਇਆ, ਜਦੋਂ ਬੱਚਾ ਫਾਇਦਾ ਹੋਵੇ ਸਾਡੇ ਬੱਚੇ ਦੇ ਕੰਨ ਜਾ ਕੇ ਅਦਾਨ ਦੇ। ਰਾਤੀ 2:30 ਵਜੇ ਵੀ ਤੋਂ ਆਵਾਜ਼ ਦਿੱਤੀ ਹੈ, ਕੋਈ ਮਜਾਲ ਹੈ ਕਿਸੇ ਮੌਲਵੀ ਆਖੇ ਹੋਵੇ ਮੈਂ ਹੁਣ ਸਵੇਰੇ ਮਰ ਜਾਣਾ ਤਾਂ ਅਦਾਨ ਸਵੇਰੇ ਦੇ ਲਾਂ? ਉਸ ਵੇਲੇ ਆ ਗਿਆ ਕਿਤੇ ਯਾਦ ਹੈ ਲਾਮਾ ਸ਼ਹੀਦ ਰਹਿਮਤੁੱਲਾਹ ਅਲੈਹ, ਆਂਦੇ ਮੈਂ ਰਾਤ ਤਕਰੀਰ ਕਰ ਕਰਕੇ ਦਿਨੇ ਜਾਂ ਸਫ਼ਰ ਕੀਤਾ, ਰਾਤ ਤਕਰੀਰ ਕੀਤੀ, ਥੱਕ ਕੇ ਰਾਤ ਆ ਕੇ ਸੁੱਤਿਆ। 3 ਵਜੇ ਇੱਕ ਜਿਹੜਾ ਫੋਨ ਦੀ ਘੰਟੀ ਵੱਜੀ, ਉਹ ਪੁਰਾਣੇ ਫੋਨ ਜਿਹੜੇ ਪਿਟਸੀ ਵਾਲਾ, ਜੋ ਵੀ ਮੈਂ ਚੁੱਕਿਆ ਤਾਂ ਗਿਆ, ਲਾਮਾ ਸਾਹਿਬ ਬੱਚੀ ਹੋਈ ਹੈ, ਮੈਂ ਉਹਦਾ ਨਾਂ ਰੱਖੀ ਰੱਖਾਂ। ਫਰਮਾਇਆ ਨੇ ਫਿਰ ਮਰ ਜਾਣਾ, ਨਾਂ ਕੀ ਰੱਖ? ਬਜੇ ਹੁਣ ਆਇਆ ਤਕਰੀਰ, ਤੂੰ ਸੁੱਤਾ, ਤੂੰ ਹੁਣ ਸਵੇਰੇ ਹੁਣ ਰਾਤ 3 ਵਜੇ ਨਾਂ ਪਿਓ ਪੁੱਛਦਾ। ਤੁਸੀਂ ਸਾਡੇ ਤੋਂ ਮਿਲਾਇਆ ਕਿ ਸਾਡੇ ਬੱਚੇ ਦਾ ਨਿਕਾਹ ਪੜਾਉਣਾ, ਦੱਸੋ ਬਾ ਅਸੀਂ 11 ਵਜੇ ਰਜਿਸਟਰ ਲੈ ਕੇ ਨਹੀਂ ਬੈਠੇ ਹੁੰਦੇ, ਤੂੰ ਸਾਡੀ ਬਰਾਤ ਜਿਹੜੇ ਵੇਲੇ ਵੀ, ਅਸਾਂ ਕਦੇ ਲੇਟ ਕੀਤਾ ਤੇ ਦੱਸੋ? ਤੁਸੀਂ ਸਾਡੇ ਤੋਂ ਮਿਲਾਇਆ ਜਨਾਜ਼ਾ ਪੜਾਉਣਾ, ਅਸੀਂ ਟਾਈਮ 'ਤੇ ਪਹੁੰਚਿਆ ਜਨਾਜ਼ੇ, ਤੁਸੀਂ ਆ ਗਿਆ ਮੌਲਵੀ ਜੀ ਖਲੋ ਜਾਓ, ਸਾਡੀ ਬਰਾਦਰੀ ਆਉਂਦੀ, ਅਸੀਂ ਖਲੋਤੇ ਰਹੇ, ਮਜਾਲ ਹੈ ਮੱਥੇ 'ਤੇ ਵੱਟ ਵੀ ਪਾਏ ਹੋਣ। ਦੱਸੋ ਜਿਹੜਾ ਕੰਮ ਸਾਡੇ ਜ਼ਿੰਮੇ ਪੂਰੀ ਉਮਤ ਨੇ ਲਾਇਆ, ਅਸਾਂ ਪੂਰਾ ਕੀਤਾ ਜਾਂ ਨਹੀਂ ਕੀਤਾ? ਤੁਸੀਂ ਕਿਹਾ ਸਾਡੇ ਮੁਰਦੇ ਨਵਾਣੇ ਨਾ, ਅਸਾਂ ਤਸੱਲੀ ਨਾ ਨਵਾਏ। ਜਿਹੜਾ ਕੰਮ ਤੁਸੀਂ ਸਾਡੇ ਹਵਾਲੇ ਕੀਤਾ, ਮਦਾਰ ਚਲਾਓ, ਮਸਾਜਿਦ ਚਲਾਓ, ਪੂਰਾ ਨਿਜ਼ਾਮ ਪੂਰੀ ਦੁਨੀਆ ਅੰਦਰ, ਪੂਰੇ ਮੁਲਕ ਅੰਦਰ ਨਿਜ਼ਾਮ ਮਸਾਜਿਦ ਮਦਾਰਸ ਦਾ ਚੱਲ ਰਿਹਾ ਹੈ, ਮਜਾਲ ਹੈ ਕਿਤੇ ਕਮੀ ਵਾਕਿਆ ਹੋਏ? ਅੱਲਾ ਦੀ ਰਹਿਮਤ ਨਾਲ ਮੁਨਜ਼ਮ ਤਰੀਨ ਕੌਮ ਉਲਮਾ ਦੀ ਇਸ ਦੁਨੀਆ ਅੰਦਰ, ਵਕਤ ਦੀ ਪਾਬੰਦ ਮੁਨਜ਼ਮ ਤਰੀਨ ਕੌਮ, ਅਤੇ ਫਿਰ ਤੁਹਾਡੀਆਂ ਗੱਲਾਂ ਵੀ ਸੁਣੀਆਂ, ਤਨਖਾਹ ਪਤਾ ਕਿ ਨਹੀਂ ਦਿੰਦੇ ਹੋ ਫਿਰ? ਇੱਕ ਪਿੰਡ 'ਚ ਮੈਂ ਮੌਲਵੀ ਭੇਜਿਆ, ਉਹਨਾਂ ਕਿਹਾ ਪਿੰਡ 'ਚ ਸਾਡੇ 'ਚ ਮੌਲਵੀ ਚਾਹੀਦਾ, ਤੁਸੀਂ ਦਿਓ। ਮੈਂ ਆਖਿਆ ਤਨਖਾਹ ਕਿੰਨੀ ਜਾਣਾ? 8,000। ਮੈਂ ਆਖਿਆ ਉਸਦੇ 4 ਬੱਚੇ ਵੀ ਹੈ, ਥੋੜ੍ਹਾ ਅਸੀਂ ਨਹੀਂ ਦੇ ਸਕਦੇ ਜੀ 8,000। 4 ਬੱਚੇ ਅਤੇ ਇੱਕ ਉਹਦੀ ਬੀਵੀ ਅਤੇ ਇੱਕ ਉਹ ਆਪ, ਕਿੰਨੇ ਹੋ ਗਏ? 6 ਤਨਖਾਹ ਕਿੰਨੀ ਕਿੰਨੀ ਬਣਦੀ ਮਾਸ਼ਾ? ਇੱਕ ਬੰਦੇ ਸਿਰ 8,000। ਕੁਝ ਅਰਸਾ ਗੁਜ਼ਰਿਆ ਤਾਂ ਉਹਨੇ ਮੈਨੂੰ ਫੋਨ ਕੀਤਾ, ਜਿਹੜੇ ਤੁਸੀਂ ਮੌਲਵੀ ਦਿੱਤਾ ਉਸ ਪਤਾ ਕੀ ਕੀਤਾ? ਚੰਨ ਛਾੜਿਆ। ਮੈਂ ਕਿਹਾ ਦੱਸੋ ਕੀ ਛਾੜਿਆ? ਚੰਨ ਜਿਹੜਾ ਮਸੀਤ ਦਾ ਫੰਡ ਖਾ ਗਿਆ। ਮੈਂ ਕਿਹਾ ਠੀਕ ਕੀਤਾ, ਤਨਖਾਹ ਕਿੰਨੀ ਜਾਣੀ? 8,000। ਮੈਂ ਕਿਹਾ ਫੰਡ ਕਿੰਨਾ ਖਾਧਿਆ? 9,000। ਮੈਂ ਕਿਹਾ ਥੋੜ੍ਹਾ ਖਾਧਾ ਸੀ। ਚੂੜੇ ਦੀ ਤਨਖਾਹ 25,000 ਜਿਹੜਾ ਗਟਰ ਸਾਫ਼ ਕਰਦਾ, ਦੱਸੋ ਇਸ ਤੋਂ ਬਿਹਤਰੀਨ ਤਬਕਾ ਕੌਣ ਹੁੰਦਾ ਜਿਹਨਾਂ ਅੱਜ ਤੱਕ ਇਹਤਜਾਜ ਨਹੀਂ ਕੀਤਾ? ਤੁਸੀਂ ਮਸੀਤ ਵਾਲੇ ਮੌਲਵੀ ਜ਼ਿੰਦਗੀ ਤਨਖਾਹ 'ਤੇ ਮਾਰ ਛੱਡਿਆ, ਹਾੜੀ ਸਾਉਣੀ 'ਤੇ ਮਾਰ ਛੱਡਿਆ। ਉਹ ਵਿਚਾਰਾ ਜਦੋਂ ਸ਼ਾਦੀ ਹੁੰਦੀ ਪੂਰੇ ਮਹੱਲੇ ਪਿੰਡ 'ਚੋਂ ਮੰਗਦਾ ਜੀ ਮੇਰੀ ਬੱਚੀ ਦੀ ਸ਼ਾਦੀ, ਕੋਈ ਮੈਨੂੰ ਸਦਕਾ ਖਰਾਦ ਦਿਓ, ਉਹ ਅੱਲਾ ਦੇ ਵਜੋਂ ਮਸਜਿਦ ਸਦਰ ਹੋ, ਮੁਫਤ ਸਦਰ ਬਣੇ ਹੋ, ਕੋਈ ਸਦਰ ਤੁਸੀਂ ਕਾਹਦੇ ਹੋ? ਘੜੀ ਠੀਕ ਕਰਨ ਕਾਰਨ ਤੁਸੀਂ ਸਦਰ ਬਣੇ ਹੋ? ਛੱਡ, ਤੁਸੀਂ ਆਪਣੀ ਕਮਾਈ ਕਾ ਇੱਕ ਹਿੱਸਾ ਆਪਣੇ ਮਸਜਿਦ ਕੇ ਖਤੀਬ ਕੇ ਨਾਮ ਵਕਫ ਕਰ ਦਿੱਤਾ, ਚੰਦ ਸਾਲੋਂ ਮੇ ਉਸਕੇ ਵੀ ਬੱਚੇ ਹੋ ਜਾਤੇ, ਜਵਾਨ ਹੋਤੇ, ਵੋ ਵੀ ਇੱਜ਼ਤ ਕੇ ਸਾਥ ਵਕਤ ਗੁਜ਼ਾਰਤੇ, ਔਰ ਆਪਣੀ ਔਲਾਦ ਕੋ ਵੀ ਕਹਿ ਜਾਤੇ ਕਿ ਮੌਲਵੀ ਬਣਿਆ। ਹੁਣ ਜਿਹੜਾ ਮੌਲਵੀ ਬਣੇ ਉਹ ਪੁੱਤਰ ਨਾ ਤਾਂ ਤੁਸੀਂ ਨਾ ਬਣਾਇਆ, ਮੇਰੇ ਕੋਲ ਗਲਤੀ ਹੋ ਗਈ ਆ।
اسی معاشرے کی باسے اور باتیں سن کے کب سے یہ مدرسوں کے لوگ خلاف آج تک جھگڑا کدے نماز انکار کر جمعہ دا انکار کے نہیں پڑھاندا بھائی تنخواہ بڑھاؤ نہیں آج تک کوئی احتجاج نہیں اتنے ہیں صبر والی قوم تاں ہی قرآن پاک فرماتا ہے یرفع اللہ الذین آمنوا منکم والذین اوتوا العلم درجات اللہ درجات بلند کردا علم دے ذریعے میرے تواڈے پیر و مرشد جناب محمد صلی اللہ علیہ وسلم نے دعا دیتی نظر اللہ عمران ہو جا بندہ چہرہ تر تازہ رہے جڑا میری حدیث سندا ہے یاد کرندا ہے پھر آگے پہنچا دیندا ہے ویکھو چہرہ تر تازہ رہندا ہے مولوی تو بڑھ کے چہرہ تر تازہ ویکھو طلبہ دا پنجاں دا حافظاں دا چہرہ ویکھ لو تے آیا جڑے بڑے سکول والے کڈ کے اٹھا کے ویکھ لو اے سکول والے لے آؤ بچے تے انہاں نوں بٹھا لو نال نظر اللہ عمران چہرہ تر تازہ رہے گا چہرہ تر تازہ رہے گا میں زندگی کئی بزرگ جڑے ویکھے نا اپنی زندگی فوت ہوندے 50 دن ساڈے جامعہ دے شیخ الحدیث مولانا حافظ زبیر علی زی رحمۃ اللہ بے ہوش رہن لیکن جدو موت آئی ہے 50 دن بعد اتنا خوبصورت چہرہ میں کسی انسان دے نہیں ویکھے حدیث حضور چہرہ تر تازہ رکھے حافظ عبدالمنان نور پوری رحمۃ اللہ جس بیماری سننا ڈاکٹر نے لکھا ہے کہ اس بیماری دا پہلا مریض میں زندگی جو ویکھیا جیہدا چہرہ نہیں بدلیا چہرہ اوے تر تازہ رہا ہے نبی علیہ السلام دی حدیث ہے اللہ تبارک و تعالی اس بندے دے چہرے نوں تر تازہ رکھے جڑا میری حدیث سندا ہے پھر آگے پہنچا دیندا حدیث حفظ کردا ہے پھر آگے پہنچا دیندا ہے لہذا ان مدارس نال محبت کیجئے طلباء نال محبت کیجئے انہاں دے بارے گلا شکوا نہ کیجئے اور انہاں دی غیبت نہ کیجئے غیبت کرو گے نسلاں برباد کر بیٹھو گے اجڑ جاؤ گے اب مالی نقصان ہوئے گا جانی نقصان ہوئے گا اور دل دے اندر نفرت پیدا ہوئے گی نیکی تو نماز تو دین تو شریعت تو دور ہو جاؤں گے اللہ دی گرفت اندر آ جاؤ گے جے اہل علم علماء اہل حق جڑے علماء نے علماء حق انہاں دی غیبت کرو گے بڑا زریلا گوشت ہے بڑا تکریم والا گوشت ہے بڑا تحریم والا گوشت دے جنوں کھان دی کوشش کرو گے نوں منہ مارنے کوشش کرو گے بولے ہو جاؤ گے ہلکے ہو جاؤ گے بولے ہو جاؤ گے بولے ہو گے ذلیل ہو کے مرو گے علماء دی غیبت نہ کرنا ان واسطے دعاواں کرنا ربنا اغفر لنا ولی اخواننا الذين سبقونا بالایمان جڑے پہلے اہل ایمان گزر جو انہاں واسطے بھی دعا کرو جڑے علماء حق موجود انہاں واسطے دعاواں کیتا کرو دعا کرو تنائی اندر دعا کرو اے اللہ جڑے تیرے دین واسطے وقف ہو چکے نے اللہ انہاں دے علم اندر عمر اندر عزت اندر برکت فرما دے اگر اہل علماء نہ ہوتے اللہ کی قسم نہ حیا ہوتا نہ شرم ہوتی نہ غیرت ہوتی نہ عزت ہوتی نہ داڑھی ہوتی یا نہ نیکی ہوتی نہ تقوی ہوتا نہ پرہیزگاری ہوتی نہ یہ نماز نہ مساجد اگر یہ علماء نہ ہوتے علماء سے محبت کیجئے پیار کیجئے اے تواڈے محسن اے تواڈے دل دے معالج نے لوگ اکھاں دے ڈاکٹر دا حیا کردے ہو تے دل دے ڈاکٹر دا حیا کردے ہو اے دل دے معالج نے دل دے اوتے دل دے اوتے کام کرن والے نے و یزکیہم و یعلمہم الکتاب والحکمہ و ان کانوا من قبل لفی ضلال مبین ایک کالم نگار ہے نے پہلے اخبار لکھدا سی جنگ چ اج کل وہ خبریں گل لکھدا ہے حسن نثار بڑا بڑا کالم نگار ہے انہوں نے ایک بڑی کالم لکھیا مولوی کے خلاف انہوں نے جڑے مولوی نے دنیا چند تے پہنچ گئی ہے مولوی ہجے استنجا دا طریقہ دسے دے وچ یہ مذاق پہ کردا دنیا چند تے پہنچ گئی ہے مولوی ہجے تھئی وعدہ ہے
ਤੇ ਨਾਲ ਆਖਿਰ ਤੇ ਪਤਾ ਜੁਮਲੇ ਕੀ ਲਿਖਿਆ, ਮੈਂ ਸਵਾਲ ਕਰਨਾ ਮੌਲਵੀਆਂ ਨੇ ਕੀ ਦਿੱਤਾ ਹੈ ਮੁਲਕ ਨੂੰ, ਮੌਲਵੀਆਂ ਕੀ ਦਿੱਤਾ ਹੈ ਮੁਲਕ ਨੂੰ। ਮੈਂ ਕਈ ਵਾਰੀ ਲਾਹੌਰ ਗਿਆ ਨਾ ਤਕਰੀਰ ਕੀਤੀ ਤੇ ਮੈਂ ਉੱਥੇ ਕਿਹਾ ਬਾ ਕੋਈ ਮੇਰਾ ਪੈਗਾਮ ਨੂੰ ਦਿਓ ਬਾ ਤੈਨੂੰ ਮੌਲਵੀਆਂ ਕੋਲ ਚਾਹੀਦਾ ਕੀ ਹੈ, ਬਾ ਜਿਹੜੀ ਸ਼ਾਇਦ ਤੂੰ ਦੱਸਣ ਲੈਣਾ ਚਾਹੁੰਦਾ ਸਾਨੂੰ ਦੱਸ, ਸਾਡੇ ਕੋਲ ਹਰ ਸ਼ਾਇਦ ਮੌਜੂਦ ਹੈ। ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਬਾ ਤੈਨੂੰ ਮੌਲਵੀਆਂ ਨਹੀਂ ਦਿੱਤੀ ਜਾਂ ਮੁਲਕ ਨੂੰ ਮੌਲਵੀਆਂ ਨਹੀਂ ਦਿੱਤੀ, ਉਹ ਦੱਸ ਉਹ ਕਿਹੜੀ ਸ਼ਾਇਦ ਚਾਹੀਦੀ। ਕਿਤੇ ਯਾਦ ਹੈ ਮੌਲਾ ਅਬਦੁੱਲਾ ਨਸਾਰ ਸਾਹਿਬ, ਯਾਦ ਹੈ ਸਾਨੂੰ ਕੋਈ ਦੱਸੋ ਨਾ ਬਾ ਇਹ ਚੀਜ਼ ਚਾਹੀਦੀ। ਉਹਨੇ ਮੌਤ ਦੁਨੀਆਂ ਚੰਦ ਤੇ ਪਹੁੰਚ ਗਈ ਤੇ ਮੈਂ ਕਿਹਾ ਤੂੰ ਹੋ ਆਇਆ ਚੰਦ ਤੋਂ, ਜੇ ਤੂੰ ਆਪ ਹੀ ਗਿਆ ਨਹੀਂ ਤੇਰਾ ਅੱਬਾ ਵੀ ਨਹੀਂ ਗਿਆ, ਤੇਰੀ ਮਾਂ ਵੀ ਨਹੀਂ ਗਈ, ਤੇਰਾ ਭਰਾ ਵੀ ਨਹੀਂ ਗਿਆ, ਤੇਰੇ ਰਿਸ਼ਤੇਦਾਰ ਵੀ ਨਹੀਂ ਗਏ, ਤੁਹਾਡਾ ਦੁਨੀਆਂ ਚੰਦ ਤੇ ਪਹੁੰਚ ਗਈ ਹੈ ਮੌਲਵੀਆ ਜਿਸ ਤੰਜੇ ਦੇ ਤਰੀਕੇ ਦੱਸਦਾ ਫਿਰਦਾ। ਮੈਂ ਕਿਹਾ ਦੱਸ ਉਹ ਚੰਦ ਤੇ ਪਹੁੰਚਣਾ ਕਮਾਲ ਨਹੀਂ, ਇਸ ਤੰਜੇ ਦਾ ਤਰੀਕਾ ਸਮਝਾਉਣਾ ਇਹੀ ਕਮਾਲ। ਅੱਲਾ ਕਿਆਮਤ ਨੂੰ ਪੁੱਛੇਗਾ ਬਾ ਜਿਹੜਾ ਚੰਦ ਤੇ ਗਿਆ ਉਹ ਜੰਨਤ, ਜਿਹੜਾ ਨਹੀਂ ਜਾ ਸਕਿਆ ਜਾਨਾ ਵੈਸੇ ਨਹੀਂ। ਤੇ ਜੇ ਸਿੰਜਾ ਠੀਕ ਨਾ ਹੋਇਆ ਕਿਆਮਤ ਤੇ ਕਿਆਮਤ ਤੇ ਕਬਰ ਚ ਅਦਾਬ ਸ਼ੁਰੂ ਹੋ ਜਾਣਾ। ਹਦੀਸ ਸਹੀ ਬੁਖਾਰੀ ਅੰਦਰ ਮੇਰੇ ਤੁਹਾਡੇ ਪੀਰੋ ਮੁਰਸ਼ਦ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਅਰਸ਼ਾਦ ਫਰਮਾਇਆ, ਮੈਂ ਕਬਰ ਅੰਦਰ ਆਇਆ, ਦੋ ਕਬਰਾਂ ਨੇ ਉਹਨਾਂ ਦੋਵਾਂ ਅਜ਼ਾਬ ਹੋ ਰਿਹਾ ਹੈ, ਇੱਕ ਨੂੰ ਚੁਗਲੀ ਦੀ ਵਜ੍ਹਾ ਤੋਂ, ਦੂਸਰਾ ਪਿਸ਼ਾਬ ਦੇ ਛਿੱਟਿਆਂ ਤੋਂ, ਤਹਾਰਤ ਪਕੀਜ਼ਗੀ ਦਾ ਖਿਆਲ ਨਹੀਂ ਸੀ ਰੱਖਦਾ, ਇਸਤੰਜਾ ਨਾ ਕਰਨ ਦੀ ਵਜ੍ਹਾ, ਇਸਤੰਜੇ ਦਾ ਖਿਆਲ ਨਾ ਰੱਖਣ ਦੀ ਵਜ੍ਹਾ ਤੋਂ। ਸੁਣੋ ਉਲਮਾਏ ਕਿਰਾਮ ਜਿਹਨੇ ਤਹਾਰਤ ਦਾ ਤਕੀਦਾ ਦੱਸਿਆ, ਪਕੀਜ਼ਗੀ ਦਾ ਤਰੀਕਾ ਦੱਸਿਆ, ਨਹਾਉਣ ਦਾ ਤਰੀਕਾ ਦੱਸਿਆ, ਇਹ ਉਲਮਾ ਨੇ ਜਿਨ੍ਹਾਂ ਨੂੰ ਤੈਨੂੰ ਪੂਰੀ ਤਰਬੀਅਤ ਨਫਸ ਤੇਰੇ ਵਜੂਦ ਨੂੰ ਪਾਕ ਵਤੋਈ ਮਦਾਰਸ ਨਾਲ ਮੁਹੱਬਤ ਕੀਜੀਏ, ਪਿਆਰ ਕੀਜੀਏ।